स्वागत है किसान वीरो तुहाडा सिद्धक डेयरी फार्मिंग दे विच। किसान वीरो अज जिहड़ी वीडियो बना रहे हैं पिंड बीड़ राउके, इस पिंड नूं तहसील जिहड़ी पैंदी है वह निहाल सिंह वाला ते जिला मोगा है। नेड़े पिंडां दी गल करिए तां बीड़ बदनी इहदे नेड़ है, राउके कलां भी इत्थों दोस्तों नेड़ ही रह जांदा, बहुती दूरी नहीं है। जिहड़े घर चों वीडियो बना रहे दसो भाई वपार दा काम करदा है, पशु इत्थे विक्री वाले रूटीन च आउंदे आ ते काफ़ी सारियां मझां हुंदियां। अज की वीडियो जे गल करिए जे पशु विक्री वाले खड़े है, एक बार कैमरा सारे ते मार दूंगा, पर जी मेन वीडियो बननी है वो जी पहले नंबर पर मज तो शुरुआत की आप, सो उस मज की मेन वीडियो है। फिर भी डिटेल आप वीर तो इन्होंने पशुओं बारे भी लवेंगे, ज़्यादा फोकस जरा उस मज पर रहना है। आओ मिलते हैं तो करते हैं बई ना गलां बातें व्यापार संबंधी ज इन्ह पशुओं बारे। भी सत श्रीकाल, नाम अपना दस गुरप्रीत सिंह जी। गुरप्रीत भाई व्यापार का काम पुराना ही अपना, ठीक है। अच्छा मझा ही लाने के गां भी आ जाती है? गां भी कदे कदे आ जाती है, कदे कदे गां आ जाती है, ज्यादातर मझा ही है, ठीक है। इस टाइम अपने को काफी सारे नाग इधर खड़े दिसदे हैं, ये सारे विक्री वाले पशु? हां जी सारे विक्री वाले। थोड़ी थोड़ी डिटेल दे दिने वीरे, जिहड़ी पहले नंबर ते खुले सिंगा वाली मझ है, ये गब्बण मझ है भाई जी। किन्ना चिर लऊगी सुन? ये 5-4 दिन लऊगी, दुध दी गारंटी चंगी है मझ, ठीक है। 5-4 दिन लैंदी है दुध, जिहड़ा ओह चंगा दस्या मालक। हां रेट इहदा की रखांगे आपां? रेट इहदा जी 1.5 1,05,000। खोल नहीं भाई थोड़ा गेड़ा कढ़ाई दे दसो, ये तैयारी च है मझ, तुहानू दिखा दिंदा इहनू। कच्चे थां दे वीर ने बद्धा सीगा, उहदे करके थोड़ा मिट्टी जरूर इहदे ते लगी है, सेंगे दा खुल्ला ते उत्तों टुट्टिया होया है, पर दुध जिहड़ा उह वीर काफ़ी चंगा इहदा दसदा है। तुसीं इहदी बनतर देख सकदे हो, हवाने दा आकार देख सकदे हो, इहदा काफ़ी चंगा दसदा है। तो ये मझ दसो पहले नंबर ते जिहड़ी विकाऊ है उह तुहानू दिखा रहा मैं। सिंगां बारे मैं पहले ही दसता वी इहदे जिहड़े उह मुढ जिहड़े एंड वाला पार्ट हुंदा उह टुट्टिया होया, खुले सिंग है। तो बाकी जिहड़ा ढांचा है वह दुध वाला, तो दुध बारे भी वीर ने दसता भी इहदी चंगी जिहड़ी तसली मिली है, फिर ही भाई कहिंदा भी इह खरीदी है। थन दा सहज बहुत सोहना दसो। तो यह तो अगे एक होर मझ खड़ी है, ये सूई सवाई है भाई? नहीं गब्बणी है। गब्बणी ही है, किन्ने दिन लगेगी सून च? 4 दिन लगेगी। सूआ किन्नवा होगा? सूआ 3 की रेट है? इहदा रेट 1.5 1.5 इहदा रेट है, ठीक है। दसो इत्थों ही खड़ी तुसीं देखो, माड़ा हिला दे भाई, आप ही हिल जूगी बस, ठीक है। सो तैयारी बहुत सोहनी करती आउंदी है, हजे दिन लैंदी है सून च, इहदा भी रेट 1.5 है। तो अगे एक होर झोटी चंगे कद काठ दी दिसदी है, चंगी तैयारी इहदी भी। गुरप्रीत भाई इहदी की डिटेल है? इहदी भाई 14 किलो दुध दस्या, 3 सूए सूनी है, ठीक है। किन्ने दिन लैंदी है? इह हफ्ता लै जूगी। रेट इहदा? इहदा रेट 1.10 है जी। खोल लईए नूं मुंडे, दसो 1,10,000 रेट है। हफ्ता लगेगी सून दे विच, सूआ 3, 14 किलो दुध, दूजे सूए बाई दसदा भी मालकां ने दस्या जिथों खरीदी है, तो तोर के थोनू दिखाने। दसो हवाने की तैयारी बहुत सोहनी, इस करके मैं इहनू भी खिला लिया। वीरे उधर नू लै जी खेल वाल, तो देखो तुसी एक होर झोटी। 1,10,000 रेट है, जिन्हू पसंद आवे संपर्क कर सकते हो। मझां इत्थे काफ़ी खड़ियां वीर कोल विक्री वालियां, तुसी आपदी मनपसंद की मझ आपदे पसंदी दे रेट के हिसाब से खरीद सकते हो, क्योंकि पशु जिथे ज़्यादा होण उत्थे पास करना आपदी रेंज के हिसाब से, जिदा का रेट तुसी लाउणा है, जिदा की पेमेंट इनवैसट करनी उहदे हिसाब से तुहानू खरीदना सौखा हो जाता है। सो काफ़ी सारे नाग है, मैं वीडियो च सारे ही कवर कर दूंगा, बाकी मेन वीडियो आप लास्ट ते एक काफ़ी चंगे दुध वाली मझ की बनाउणी है। इदू अगे कुछ होर झोटियां खड़ियां, आप जानकारी लै लैने। गुरप्रीत भाई इदू अगे जी 4 नंबर से झोटी खड़ी है, ये झोटी पहले सूए है भाई, दूंदी है मूंह, ठीक है। 9 किलो दुध है, 2.5 महीने की सूई भी है बच्चा, हूँ 9 किलो दे रही है। हाँ हूँ तैयार, आप 2 टाइम चो के ले जा सकते हैं। की रेट रखे यार? इहदा 65,000 रुपया, 4 दिनों की बनी हुई है, ठीक है। सो दसो सिर्फ 4 दिन होए आई हुई नूं, वड्डी गल है भी 2.5 महीने की सूई दुध 9 किलो इस टाइम दे रही है, 2 दंद झोटी है, चंगी मझ बनना दूजे सूए च जो सूगी करम वाली। इस टाइम 9 किलो दुध बहुत साफ सुथरा हवाना है। इतों अगे एक बार होर खुले सिंगा वाली मझ है, ये मझ भाई अज ही लैंदी 8 बजे चौके है, धारा दी रंगियां, महीने की सूई भी है, 12 किलो दुध, ठीक है। की रेट की रखेंगे? इहदा रेट 80,000 रुपया जी। 80,000 दसो, 1 महीने की सूई है, ये बच्चा नाल काफ़ी चंगा बच्चा दिसदा है, तो दुध इस टाइम जिहड़ा दे रही है वह 12 किलो ये थले है, चो के लियांदी है। सिंग एक थले नूं है तो दूजा पिछाह नूं जांदा है, सो सिंग दोने जिहड़े उह दसो तुसीं इहदे इत्थों हुण दिसदे है। एक झोटी होर सूई सवाई है, हाँ जी दूजा सूआ सूई, ठीक है। किन्ना चिर हो गया भाई इहनूं सूई नूं? इहनूं 10 दिन हो गए,
ਦਸਾਂ ਦਿਨਾਂ ਦੀ ਸੂਈ ਥੱਲੇ ਕਿੰਨਾ ਦੁੱਧ ਹੈਗਾ? 14 ਕਿਲੋ ਦੁੱਧ ਇਸ ਟਾਈਮ ਤਿਆਰ ਆ ਵੀਰੇ। 14 ਕਿਲੋ? ਹਾਂਜੀ, ਦੋ ਟਾਈਮ ਚਵਾ ਕੇ ਦੇਵਾਂਗੇ। ਠੀਕ ਹੈ, ਕੀ ਰੇਟ ਰੱਖੇ ਇਹਦਾ? ਇਹਦਾ ਰੇਟ 1.10 ਆ ਜੀ। 1,10,000 ਮੈਲੇ ਤੋਂ ਤੁਰੀ ਵੀ ਲੱਗਦੀ ਹੈ। ਹਾਂਜੀ, ਮੈਲੇ ਤੋਂ ਤੁਰੀ ਵੀ ਹੈ। ਠੀਕ ਹੈ, ਸੋ ਦੱਸੋ 1,10,000 ਰੇਟ ਪੱਕੇ ਹਵਾਨੇ 'ਚ ਝੋਟੀ ਹੈ। 14 ਕਿਲੋ ਦੁੱਧ ਬਾਈ ਕਹਿੰਦਾ ਤੋਲ ਕੇ ਦੇ ਦਿਆਂਗੇ, ਚਵਾ ਕੇ ਦੇ ਦਿਆਂਗੇ। ਸੋ ਇਹ ਮੱਝਾਂ ਜਿਹੜੀਆਂ ਅੰਦਰ ਖੜੀਆਂ ਸੀ ਵਿਕਰੀ ਵਾਲੀਆਂ, ਉਹਨਾਂ ਤੋਂ ਬਿਨਾਂ ਇੱਕ ਹੋਰ ਪਰਿਵਾਰ ਖੜਾ, ਦੱਸੋ ਮੱਝਾਂ ਦਾ, ਜਿਹਦੇ 'ਚ ਪਹਿਲੇ ਨੰਬਰ 'ਤੇ ਇੱਕ ਝੋਟੀ, ਇੱਕ ਹੋਰ ਨਾਲ ਜਿਹੜੀ ਝੋਟੀ ਖੜੀ ਦਿਸਦੀ ਹੈ, ਅਤੇ ਇੱਕ ਮੇਨ ਇਹ ਮੱਝ। ਆਓ ਇਹਦੇ ਬਾਰੇ ਵੀ ਜਾਣਕਾਰੀ ਲਈਏ, ਬਾਅਦ 'ਚ ਨੂੰ ਤੋਰਾਂਗੇ। ਇਸ ਸਾਈਡ 'ਤੇ ਆ ਜੀ ਗੁਰਪ੍ਰੀਤ ਬਾਈ, ਜਿਹੜੀ ਇਹ ਮੱਝ ਆਪਾਂ ਅੱਜ ਇੱਕ ਵਿਕਾਊ ਕੀਤੀ ਹੈ, ਕੀ ਡਿਟੇਲ ਹੈ? ਕਿੰਨਵਾਂ ਸੂਆ ਸੁਣਦੀ ਹੈ? ਇਹ ਤੀਜੇ ਸੂਏ ਸੁਣਦੀ ਹੈ ਵੀਰੇ। ਖਰੀਦੀ ਹੈ ਜਾਂ ਕਰਦੀ ਹੈ? ਕਰਦੀ ਹੈ ਵੀਰੇ। ਕਰਦੀ ਹੈ, ਠੀਕ ਹੈ। ਅੱਛਾ, ਦੂਜੇ ਸੂਏ 'ਚ ਦੁੱਧ ਕਿੰਨਾ 'ਚ ਹੋਇਆ? ਦੂਜੇ ਸੂਏ ਨੇ 19 ਲੀਟਰ ਦੁੱਧ ਦਿੱਤਾ। 19 ਲੀਟਰ? ਕਿਤੇ ਚਵਾਈ ਚੁਵਾਈ ਤਾਂ ਨਹੀਂ ਕਰਾਈ? ਘਰੇ 'ਚ ਹੋਇਆ? ਘਰੇ 'ਚ ਹੋਇਆ ਵੀਰੇ। ਮਾਂ ਦਾ ਦੁੱਧ ਦਾ ਕੀ ਰਿਕਾਰਡ ਸੀ? ਮਾਂ ਦਾ ਦੁੱਧ ਦਾ ਰਿਕਾਰਡ, ਤੋਕੜ ਮੈਂ ਆਪਾਂ ਲਈ ਸੀ, ਮਗਰ ਇਹ ਕੱਟੀ ਸੀਗੀ। ਠੀਕ ਹੈ, 17 ਕਿਲੋ ਤੋਲ ਕੇ ਲਿਆ ਸੀ ਬੀੜ ਵੱਧਣੀ ਤੇ ਚਮਕੌਰ ਮਾਸਟਰ ਦੇ ਘਰੋਂ। ਅੱਛਾ, ਠੀਕ ਹੈ, ਉਹਨਾਂ ਤੋਂ ਲਿਆਂਦੀ ਸੀ ਉਹ। ਕਿੱਥੋਂ ਆਈ ਸੀ ਇਹਦੀ ਮਾਂ? ਮੱਝ ਇੱਧਰੋਂ ਹੀ ਸੀ ਜਾਂ ਹਰਿਆਣੇ 'ਚੋਂ ਲਿਆਉਂਦੇ ਆ ਮਾਸਟਰ ਜੀ? ਠੀਕ ਹੈ। ਅੱਛਾ, ਇਹ ਮੱਝ ਦਾ ਕੋਈ ਸੀਮਨ ਦਾ ਪਤਾ ਵੀ ਕਿਹੜੇ? ਹਾਂਜੀ, ਇਹ 736 ਦੀ ਹੈ ਟੀਸੀ। ਹਾਂਜੀ, ਐਸਟੀ 736 ਦੀ। ਹੁਣ ਗੱਬਣ ਕਿਹੜੇ ਤੋਂ? ਹੁਣ ਇਹ 10-26-99 ਤੋਂ ਗੱਬਣ ਹੈ। 10-26-99 ਤੋਂ ਗੱਬਣ ਹੈ। ਹਾਂਜੀ, ਠੀਕ ਹੈ। ਅੱਛਾ, ਦਿਨ ਕਿੰਨੇ ਲੈਂਦੀ? ਦਿਨ ਇਹਦੇ 5 ਤਰੀਕ ਨੂੰ ਪੂਰੇ ਆ, 10 ਦਿਨ ਉੱਪਰ ਲੈਂਦੀ ਹੈ ਜੀ। 5 ਤਰੀਕ ਨੂੰ ਦਿਨ ਪੂਰੇ ਆ, 10 ਦਿਨ, ਜਾਣੀ ਹਜੇ ਕੁਛ ਦਿਨ ਉੱਤੇ ਲੈ ਜੂਗੀ, 15 ਤੱਕ ਜਾ ਸਕਦੀ ਹੈ ਫਿਰ? ਹਾਂਜੀ, 5 ਤਰੀਕ ਨੂੰ ਦਿਨ ਪੂਰੇ ਹੋ ਗਏ, ਅੱਜ 8 ਹੈ, 5-4 ਦਿਨ ਹੋਰ ਲੈ ਜੂਗੀ? ਹਾਂਜੀ, ਠੀਕ ਹੈ, ਕਈ ਲਊਗੀ। ਅੱਛਾ, ਇਸ ਵਾਰ ਕੀ ਉਮੀਦ ਕਰਦੇ ਹੋ ਦੁੱਧ ਦੀ? ਇਸ ਵਾਰ 23-24 ਲੀਟਰ ਦੀ ਕਰਦੇ ਆ ਜੀ। 23-24 ਲੀਟਰ ਦੀ? ਹਾਂਜੀ। ਅੱਛਾ, ਹੁਣ ਇਹ ਆਪਾਂ ਵੇਚਣ ਦਾ ਇਰਾਦਾ ਹੈ? ਹਾਂਜੀ। ਪਹਿਲੇ ਸੂਇਆਂ ਦੇ ਬੱਚੇ ਇਹਦੇ ਕੀ ਰਹੇ ਆ? ਬੱਚੇ ਆ ਕੱਟੀਆਂ ਖੜੀਆਂ, ਇੱਕ ਉਹ ਕੱਟੀ 416 ਦੀ ਆ, ਉਹ ਹੁਣ ਗੱਬਣ ਆ ਰਫਤਾਰ ਬੁੱਲ ਤੋਂ। ਰਫਤਾਰ ਤੋਂ ਗੱਬਣ ਆ 416 ਦੀ? ਹਾਂਜੀ, ਠੀਕ ਹੈ, 5 ਮਹੀਨਿਆਂ ਦੀ। ਅੱਛਾ, ਇੱਕ ਆ ਕੱਟੀ ਨਾਲ ਖੜੀ ਆ 1470-10 ਦੀ। 1470-10 ਦੀ ਹੈ, 2 ਨੰਬਰ 'ਤੇ ਕੱਟੀ, ਜਿਹੜੀ ਇਸੇ ਮੱਝ ਦੇ ਦੋਨੇ ਬੱਚੇ। ਠੀਕ ਹੈ। ਅੱਛਾ, ਇਹ ਮੱਝ ਫਿਰ ਹੁਣ ਵੇਚਣ ਦਾ ਇਰਾਦਾ ਬਣ ਗਿਆ, ਰੇਟ ਇਹਦਾ ਕੀ ਰੱਖੋਗੇ? ਰੇਟ ਇਹਦਾ ਫੋਨ 'ਤੇ ਰੱਖਾਂਗੇ। ਫੋਨ 'ਤੇ ਰੱਖਾਂਗੇ? ਹਾਂਜੀ। ਦੁੱਧ ਜਿਵੇਂ ਆਪਾਂ ਦੱਸਦੇ ਹਾਂ ਵੀ 20 ਤੋਂ ਬਾਅਦ ਤਾਂ ਉਮੀਦ ਕਰ ਸਕਦੇ ਹਾਂ ਪੱਕਾ ਚਲੀ ਜਾਊਗਾ। ਜੇ ਗੱਬਣ ਵੈਗੀ ਤਾਂ ਠੀਕ ਹੈ, ਨਹੀਂ ਆਪਾਂ ਚਵਾ ਕੇ ਦੇਵਾਂਗੇ। ਨਹੀਂ ਫਿਰ ਚਵਾ ਕੇ ਦਿਆਂ? ਹਾਂਜੀ, ਠੀਕ ਹੈ। ਤੋਰੀ ਬਾਈ ਨੂੰ ਦੱਸੋ, ਮੈਂ ਪਹਿਲਾਂ ਮੱਝ ਦਿਖਾ ਦਿਆਂ, ਇਹ ਤੋਂ ਬਾਅਦ ਇਹਦੀਆਂ ਦੋ ਧੀਆਂ ਦਿਖਾਊਂਗਾ। ਐਸਟੀ 736 ਦੀ ਮਾਸਟਰ ਜੀ ਹੈ ਦੋਸਤੋ, ਬੀੜ ਬੱਧਣੀ ਤੋਂ ਚਮਕੌਰ ਸਿੰਘ ਨਾਮ ਹੈ। ਮੇਰੇ ਖਿਆਲ 'ਚ ਬਹੁਤੇ ਵੀਰ ਜਾਣਦੇ ਹੀ ਹੋਣਗੇ, ਕਿਉਂਕਿ ਇੱਕ ਚੰਗਾ ਪਸ਼ੂ ਪਾਲਕ ਜਿਹੜਾ ਚੰਗੀਆਂ ਮੱਝਾਂ ਰੱਖਣ ਦਾ ਸ਼ੌਕੀਨ ਹੈ, ਉਹਨੂੰ ਹਰੇਕ ਬੰਦਾ ਜਾਣਨ ਲੱਗ ਜਾਂਦਾ, ਖਾਸ ਕਰਕੇ ਪਸ਼ੂਆਂ ਦੇ ਸ਼ੌਕੀਨ ਜਿਹੜੇ ਹੁੰਦੇ ਉਹ। ਐਸਟੀ 736 ਦੀ ਧੀ ਹੈ, ਬਹੁਤ ਸੋਹਣਾ ਹਵਾਨਾ ਤਿਆਰ ਹੈ। ਉਮੀਦ ਇਸ ਵਾਰ ਵੀਰ ਕਹਿੰਦਾ ਵੀ ਇਹ ਤੋਂ 23-24 ਕਿਲੋ ਦੁੱਧ ਹੀ ਹੈ, ਕਿਉਂਕਿ 19 ਕਿਲੋ ਦੁੱਧ ਇਹਨੇ ਦੂਜੇ ਸੂਏ 'ਚ ਦਿੱਤਾ, ਅਤੇ ਇਸ ਵਾਰ ਸੰਭੀ ਵੀ ਚੰਗੀ ਹੈ, BCS ਬਹੁਤ ਸੋਹਣਾ, ਚੌੜਾ ਹਵਾਨਾ, ਪੂਰਾ ਮੁੱਢ ਦੇ ਵਿੱਚੋਂ ਜੋਸ਼ ਵਾਲਾ, ਲਗਭਗ ਜੈੱਡ ਬਲੈਕ ਹੈ। ਮੇਰੇ ਖਿਆਲ 'ਚ ਪੂਛ 'ਚ ਵੀ ਕੋਈ ਵਾਲ ਹੋ ਸਕਦਾ ਵੀ ਵਾਈਟ ਇਹਦੇ ਨਾ ਹੋਵੇ। ਐਸਟੀ 736 ਦੀ ਮੀਡੀਅਮ ਹਾਈਟ ਦੀ ਇਹ ਮੱਝ, ਚੰਗੇ ਢਾਂਚੇ ਦੀ ਹੈ। ਵੇਲ ਇਹਦੀ ਤੁਸੀਂ ਪਾਣੀ ਪੀਂਦੀ ਤੋਂ ਦੇਖੋ, ਤੁਹਾਡੇ ਧਿਆਨ 'ਚ ਆਊਗੀ ਦੋਸਤੋ, ਕਾਫੀ ਲੰਬੀ ਹੈ, ਚੰਗੀ ਉੱਚੀ ਲੰਬੀ ਮੱਝ ਮੰਨਾਂਗੇ, ਹਾਈਟ ਮੀਡੀਅਮ ਪਰ ਵੇਲ ਬਹੁਤ ਹੈ, ਸਿੰਗ ਵੀ ਇਹਦੇ ਕੁੰਡੇ ਆ, ਅਤੇ ਜੇ ਥਣਾਂ ਦੀ ਆਪਾਂ ਸ਼ੇਪ ਦੀ ਗੱਲ ਕਰਦੇ ਹਾਂ ਤਾਂ ਉਹ ਤੁਸੀਂ ਇੱਥੋਂ ਇਹਦੇ ਥਣ ਦਾ ਸਾਈਜ਼ ਦੇਖ ਸਕਦੇ ਹੋ, ਚਾਰੇ ਥਣ ਵਿੱਥੀ ਦੇ ਉੱਤੇ ਤੁਹਾਨੂੰ ਦਿਸਣਗੇ। ਸੋ ਸੋਹਣਾ ਥਣ ਦੋਸਤੋ ਇਸ ਮੱਝ ਦੇ ਲੱਗਾ, ਬਾਕੀ ਤੁਸੀਂ ਹੁਣ ਵੀਡੀਓ 'ਚੋਂ ਇੱਥੋਂ ਥਣ ਜਿਹੜੇ ਉਹ ਕਲੀਅਰ ਦੇਖ ਸਕਦੇ ਹੋ। ਸੋ ਇੱਦਾਂ ਦਾ ਥਣ ਹੈ, ਬਾਕੀ ਆਪਾਂ ਕੋਸ਼ਿਸ਼ ਕਰਦੇ ਹਾਂ ਫਿਰ ਇਹਨੂੰ ਤੋਰਾਂਗੇ, ਅਤੇ ਉਹਦੇ ਨਾਲ ਤੁਹਾਨੂੰ ਹੋਰ ਕਲੀਅਰ ਇਹ ਮੱਝ ਹੋ ਜੂਗੀ। ਸਿੰਗ ਦੱਸੋ, ਥੋੜ੍ਹਾ ਜਿਹਾ ਸਿਰ ਤੋਂ ਸਾਈਡ ਨੂੰ ਹਟ ਕੇ ਕੁੰਡਾ ਹੋਇਆ ਹੋਇਆ, ਜੱਚਦਾ ਫੁੱਲ ਹੈ, ਕਿਉਂਕਿ ਬਾਡੀ ਬਣਤਰ ਸੋਹਣੀ ਹੈ, ਅਤੇ ਵੱਡੀਆਂ ਮੱਝਾਂ ਦੇ ਜਿਹੜਾ ਸਿੰਗ ਥੋੜ੍ਹਾ ਬਹੁਤ ਖੁੱਲ੍ਹਾ ਵੀ ਹੋਵੇ ਤਾਂ ਉਹ ਜੱਜ ਜਾਂਦਾ ਹੁੰਦਾ। ਸੋ ਹਵਾਨਾ ਇਹਦਾ ਤੁਸੀਂ ਦੇਖ ਸਕਦੇ ਹੋ, ਅਤੇ ਨਾਲ ਇੱਕ ਗੱਲ ਹੋਰ ਵੀਰ ਨੇ ਐਡ ਕੀਤੀ ਹੈ ਵੀ ਜੇ ਇਹ ਮੱਝ ਦਾ ਸੌਦਾ ਕਿਸੇ ਨਾਲ ਨਹੀਂ ਬਣਦਾ ਇਸ ਤਰ੍ਹਾਂ, ਫਿਰ ਦੁੱਧ ਚਵਾ ਕੇ ਵੇਚਾਂਗੇ, ਪਰ ਉਦੋਂ ਰੇਟ ਜਿਹੜਾ ਹੋਊਗਾ ਉਹ ਇਹਦੇ ਦੁੱਧ 'ਤੇ ਡਿਪੈਂਡ ਕਰੂ। ਬਾਈ ਇੱਕ ਗੇੜਾ ਹੋਰ ਕਢਾਉਣਾ ਇਹਦਾ ਆਪਾਂ, ਸੋ ਇੱਕ ਗੇੜਾ ਹੋਰ ਦੋਸਤੋ ਤੋਰ ਕੇ ਤੁਹਾਨੂੰ ਦਿਖਾਊਂਗਾ। ਇਸ ਕਰਕੇ ਦੁਬਾਰਾ ਤੋਰ ਲਈਦਾ ਪਸ਼ੂ ਵੀ, ਜਿਹੜਾ ਚੰਗਾ ਪਸ਼ੂ ਹੈ ਉਹਦੀ ਕੀਮਤ ਜਿਹੜੀ ਉਹ ਵੱਧ ਹੁੰਦੀ ਹੈ, ਪਰ ਜਿਹਨੇ ਦੂਰ ਤੋਂ ਆਉਣਾ ਕਿਸੇ ਵੀਰ ਨੇ ਤਾਂ ਉਹਨੂੰ ਉਹ ਫੁੱਲ ਕਲੀਅਰ ਹੋਣਾ ਚਾਹੀਦਾ ਵੀ ਉਹਦਾ ਸਟਰਕਚਰ ਕਿੱਦਾਂ ਦਾ, ਹਾਈਟ ਲੈਂਥ ਦੀ ਜੇ ਗੱਲ ਕਰੀਏ ਤਾਂ ਉਹ ਕਿੱਦਾਂ ਦੀ ਹੈ। ਮੇਰੇ ਖਿਆਲ 'ਚ ਤੁਹਾਨੂੰ ਬਿਲਕੁਲ ਇਹਦੀ ਆਈਡੀਆ ਹੋ ਜੂਗਾ ਕਿੱਡਾ ਹਵਾਨਾ ਇਹਨੇ ਤਿਆਰ ਕਰ ਲਿਆ। ਦਿਨ ਹਜੇ ਇਹ ਬਾਈ ਦੇ ਕਹਿਣ ਮੁਤਾਬਕ 5-7 ਲੈ ਸਕਦੀ ਹੈ, 5 ਦਿਨ ਵੀ ਹੋਰ ਲੈਂਦੀ ਹੈ ਤਾਂ ਅੰਦਾਜ਼ਾ ਲਾ ਲਓ ਹਵਾਨੇ ਦਾ ਆਕਾਰ ਕਿੱਡਾ ਹੋਊਗਾ। ਭਲੂਣ ਲੱਤਾਂ 'ਤੇ ਵੀ ਹੈ,
ਸੌਣ ਦੇ ਨੇੜ ਆਏ ਤੋਂ ਵੀਰ ਕਹਿੰਦਾ ਵੀ ਇਹ ਭਲੂਣ ਜ਼ਰੂਰ ਚੱਕਦੀ ਹੈ। ਹਵਾਨਾ ਅੱਗੇ ਨੂੰ ਵੀ ਚੰਗਾ ਦਿਸ ਰਿਹਾ ਅਤੇ ਪਿਛਾਂਹ ਨੂੰ ਵੀ ਹਵਾਨਾ ਕਾਫੀ ਹੈ। ਚੌੜਾ ਫੁੱਲ ਆ ਦੋਸਤੋ, ਮੁੱਢ ਦੇ ਵਿੱਚੋਂ ਹਵਾਨਾ ਤੁਰਦੀ ਇਹ, ਕਿਉਂਕਿ ਭਲੂਣ ਹੈ, ਕੁਛ ਲੱਤਾਂ 'ਤੇ ਕੁਛ ਨੇੜ ਆਇਆ ਪਸ਼ੂ, ਵੈਸੇ ਵੀ ਇੱਦਾਂ ਦਾ ਹੋ ਜਾਂਦਾ। ਬਰੀਕ ਬਿਲਕੁਲ ਚਮੜੀ ਹੈ, ਦੋ ਝੋਟੀਆਂ ਇਸੇ ਮੱਝ ਦੀਆਂ, ਵੈਸੇ ਦਿਖਾ ਦਿੰਦੇ ਹਾਂ, ਵਿਕਾਊ ਨਹੀਂ ਆ ਕਿਉਂਕਿ ਮੱਝ ਇੱਕ ਹੀ ਵੇਚਣੀ ਹੈ, ਪਰ ਇਹਦੇ ਬੱਚੇ ਚੰਗੇ ਇਹ ਮੱਝ ਪਾਉਂਦੀ ਹੈ, ਉਹਦੇ ਕਰਕੇ ਦਿਖਾਉਣੀਆਂ ਜ਼ਰੂਰੀ ਬਣਦੀਆਂ। ਸੋ ਆਪਾਂ ਥੋੜ੍ਹੀ ਬਹੁਤੀ ਜਾਣਕਾਰੀ ਲੈ ਲੈਂਦੇ ਹਾਂ। ਗੁਰਪ੍ਰੀਤ ਬਾਈ, ਇਹ ਕੱਟੀ ਕਿਹੜੀ ਦੱਸੀ ਸੀ? 10-96 ਦੀ ਹੈ, ਇਹ 1470 ਦੱਸ ਦੀ ਹੈ, ਠੀਕ ਹੈ। ਇਹਦੀ ਉਮਰ ਕਿੰਨੀ ਕੁ ਹੋ ਗਈ ਭਲਾ? ਬਾਈ 23 ਤਰੀਕ ਨੂੰ ਇਹ ਹੋ ਜਾਣੀ ਹੈ ਸਾਲ ਦੀ, 23 ਮਾਰਚ ਨੂੰ। ਅੱਛਾ, 23 ਮਾਰਚ ਨੂੰ, ਮਤਲਬ ਮੱਝ ਆਏ ਸਾਲ ਸੁਣਦੀ ਹੈ? ਆਏ ਸਾਲ ਸੁਣਦੀ ਹੈ, ਕੱਟੀ ਹੁਣ ਦਿੰਦੀ ਹੈ ਜੀ। ਅੱਛਾ, ਦੋਨੇ ਕੱਟੀਆਂ ਹੀ ਦਿੱਤੀਆਂ? ਹਾਂਜੀ, ਪਹਿਲੇ ਏਰੀ ਵੀ ਇਹ ਉਹ ਕੱਟੀ ਦਿੱਤੀ ਹੈ, ਦੂਜੀ ਏਰੀ ਆ ਕੱਟੀ ਦਿੱਤੀ ਹੈ, ਠੀਕ ਹੈ। ਅੱਛਾ, ਆਏ ਸਾਲ ਸੂ ਪੈਂਦੀ ਹੈ। ਦੱਸੋ ਇੱਕ ਚੀਜ਼ ਨੋਟ ਕਰਿਓ, ਮੱਝ ਜਿੱਡਾ ਕੱਦ ਇੱਕ ਸਾਲ ਦੀ ਕੱਟੀ ਨੇ ਕਰ ਲਿਆ, ਅਤੇ ਇਹ ਅੰਦਾਜ਼ਾ ਲਾ ਲਓ ਜੇ ਚੰਗਾ ਪਸ਼ੂ ਘਰ 'ਚ ਰੱਖਦੇ ਹੋ ਤੁਸੀਂ, ਇੱਕ ਹੀ ਖਰੀਦ ਲੈਂਦੇ ਹੋ, ਤਾਂ ਉਹਦੇ ਜਾਏ ਜਿਹੜੇ ਉਹ ਚੰਗੇ ਬਣਦੇ ਆ। ਹੁਣ ਨੋਟ ਕਰੋ ਜੇ ਵੀ ਇੱਕ ਸਾਲ ਦੀ ਕੱਟੀ ਦੀ ਹਾਈਟ ਕਿੰਨੀ ਕੁ ਹੈ, ਅਤੇ ਹਜੇ ਇਹਨੇ ਗੱਭਣ ਹੋਣਾ, ਹਜੇ ਘੱਟੋ ਘੱਟ 6 ਮਹੀਨੇ ਇਹ ਬੋਡੀ ਵੇਟ ਹੋਰ ਗੇਨ ਕਰੂਗੀ, ਚੰਗੇ ਵੇਟ ਨਾਲ ਗੱਭਣ ਹੋਊਗੀ ਤਾਂ ਕੀਮਤ 'ਚ ਵੀ ਵਾਧਾ ਜਿਹੜਾ ਉਹ ਪਸ਼ੂ ਕਰਦਾ। ਇਹ ਕੱਟੀ ਹੋਰ ਆ ਬਾਈ ਕੋਲ, ਇਸੇ ਮੱਝ ਦੀ ਹੈ, ਇਹ ਕਿਹੜੇ ਬੁੱਲ ਦੀ ਦੱਸੀ ਸੀ? 416 ਦੀ ਹੈ, M416 ਦੀ। ਹਾਂਜੀ, ਰਫਤਾਰ ਤੋਂ ਹੁਣੇ ਗੱਭਣ ਆ, ਰਫਤਾਰ ਬੁੱਲ ਤੋਂ। ਕਿੰਨੇ ਚਿਰ ਦੀ ਗੱਭਣ ਹੋਊ? ਹੁਣੇ 6 ਮਹੀਨੇ ਦੀ ਗੱਭਣ ਹੈ ਜੀ। 6 ਮਹੀਨੇ ਦੀ ਗੱਭਣ ਹੈ ਜੀ, ਹਜੇ। ਅੱਛਾ, ਹਜੇ ਖੀਰੀ ਹੈ? ਹਾਂਜੀ, ਠੀਕ ਹੈ। ਇਹ ਥੋੜੀ ਜਿਹੀ ਜਲਦੀ ਕਰ ਗਏ ਸੀ। ਅੱਛਾ, ਹਾਂਜੀ, ਨਹੀਂ ਇਹਨੇ ਹੋਰ ਖੱਦ ਕਰਨਾ ਜੀ। ਸਹੀ ਹੈ। ਸੋ ਦੋਸਤੋ, ਥੋੜਾ ਛੇਤੀ ਵੀਰ ਕਹਿੰਦਾ ਗੱਭਣ ਕਰਾਤੀ, ਖੀਰੀ ਹੈ, 6 ਮਹੀਨੇ ਦੀ ਗੱਭਣ ਹੈ, ਪਰ ਬਹੁਤ ਚੰਗੀ ਮੱਝ ਦੀ ਧੀ ਹੈ, ਉਮੀਦ ਇਹਦੇ ਤੋਂ ਵੀ ਚੰਗੀ ਰਹਿਣੀ ਹੈ, ਕਿਉਂਕਿ M416 ਚੰਗਾ ਬੁੱਲ ਰਿਹਾ ਦੋਸਤੋ, ਉਮੀਦ ਉਹਦੇ ਤੋਂ ਵੀ ਇਹੀ ਹੈ ਵੀ ਬੱਚੇ ਚੰਗੇ ਉਹਦੇ ਸਾਹਮਣੇ ਆਉਣ ਲੱਗਣਗੇ। ਸੋ ਅੱਜ ਦੀ ਜਿਹੜੀ ਵੀਡੀਓ ਹੈ ਦੋਸਤੋ, ਉਹਦੇ 'ਚ ਮੇਨ ਇਹ ਪਸ਼ੂ ਤੁਹਾਨੂੰ ਦਿਖਾਉਣੇ ਸੀਗੇ, ਤਾਂ ਜਿਹੜੇ ਤੁਸੀਂ ਅੱਜ ਵੀਡੀਓ ਦੇ ਵਿੱਚ ਦੇਖ ਲਿਆ, ਖਾਸ ਇਸ ਮੱਝ ਦੀ ਵੀਡੀਓ ਬਣਨੀ ਸੀਗੀ, ਫਿਰ ਇਹਨੂੰ ਹੱਕ ਦੇ ਦੇਣਾ। ਬਿਲਕੁਲ ਬਰੀਕ ਚਮੜੀ ਦੀ ਹੈ ਮੱਝ, ਬਾਰੇ ਮੈਂ ਦੁਬਾਰਾ ਇਸ ਕਰਕੇ ਗੱਲ ਐਡ ਕਰਤੀ ਵੀ ਹਵਾਨਾ ਬਹੁਤ ਸੋਹਣਾ ਮੱਝ ਦਾ, ਬਹੁਤ ਚੰਗੇ ਦੁੱਧ ਵਾਲੀ ਮੱਝ ਹੈ ਇਹ, ਜਿਹਨੂੰ ਪਸੰਦ ਆਵੇ ਤਾਂ ਤੁਸੀਂ ਸੰਪਰਕ ਵੀਰ ਨਾਲ ਕਰੋ। ਬਾਕੀ ਇਹ ਤੋਂ ਬਿਨਾਂ ਜਿਹੜੇ ਕੁਛ ਪਸ਼ੂ ਮੈਂ ਪਹਿਲਾਂ ਤੁਹਾਨੂੰ ਦਿਖਾਏ ਆ, ਉਹ ਤੁਹਾਨੂੰ ਇਹ ਪਸ਼ੂ ਦਿਖਾਏ ਆ ਵੀ ਇੱਦਾਂ ਦੇ ਪਸ਼ੂ ਵੀ ਹਰ ਟਾਈਮ ਇੱਥੇ 6-7 ਖੜ੍ਹੇ ਹੁੰਦੇ ਆ। ਸੋ ਜਿੱਦਾਂ ਦਾ ਪਸ਼ੂ ਤੁਹਾਨੂੰ ਚਾਹੀਦਾ ਉਹਦੇ ਲਈ ਤੁਸੀਂ ਵੀਰ ਨਾਲ ਸੰਪਰਕ ਕਰ ਲਿਓ। ਇੱਕ ਝੋਟੀ ਹੋਰ ਜਿਹੜੀ 14 ਕਿਲੋ ਦੁੱਧ ਬਾਈ ਨੇ ਦੱਸਿਆ, ਇਹਦਾ ਹਵਾਨਾ ਬਹੁਤ ਸੋਹਣਾ, ਤੋਰੀ ਨਹੀਂ ਗੀ ਪਰ ਪੱਕੇ ਹਵਾਨੇ ਦੀ ਮੱਝ ਹੈ। ਡੇਰੀ ਵਾਲੇ ਵੀਰਾਂ ਨੂੰ ਪਹਿਲੀਆਂ 'ਚ ਪਛਾਣ ਆ ਜੂਗੀ ਵੀ ਕਿਹੜੀ ਮੱਝ ਹੈ ਜਿਹੜੀ ਦੁੱਧ ਜ਼ਿਆਦਾ ਕੱਢ ਸਕਦੀ ਹੈ। ਸੋ ਬਹੁਤ ਮਿਹਰਬਾਨੀ ਦੋਸਤੋ ਵੀਡੀਓ ਦੇਖਣ ਵਾਸਤੇ, ਧੰਨਵਾਦ।